ਦੋਸਤੋ ਇਹ ਨੂੰ ਆਪਣੇ ਸਹੁਰੇ ਦਾ ਹੱਥ ਫੜ ਕੇ ਲਿਆਉਂਦੀ ਤੇ ਕਹਿੰਦੀ ਕਿ ਘਰ ਦੇ ਵਿੱਚੋਂ ਬਾਹਰ ਨਿਕਲ ਜਾਓ। ਤੇ ਫਿਰ ਮੁੰਡਾ ਆਪਣੇ ਪਿਤਾ ਨੂੰ ਪੁੱਛਦਾ ਕਿ ਤੁਸੀਂ ਇੱਥੋਂ ਜਾ ਰਹੇ ਹੋ। ਤੇ ਮੁੰਡੇ ਦੀ ਇੰਨੀ ਗੱਲ ਸੁਣ ਕੇ ਬਜ਼ੁਰਗ ਕਹਿੰਦਾ ਕਿ ਨਹੀਂ ਪੁੱਤ, ਮੇਰੀ ਤਾਂ ਨੂੰਹ ਮੈਨੂੰ ਜ਼ਬਰਦਸਤੀ ਘਰੋਂ ਬਾਹਰ ਕੱਢ ਰਹੀ ਹੈ। ਤੇ ਫਿਰ ਮੁੰਡਾ ਆਪਣੀ ਪਤਨੀ ਨੂੰ ਪੁੱਛਦਾ ਕਿ ਤੁਸੀਂ ਪਿਤਾ ਜੀ ਨੂੰ ਘਰ ਤੋਂ ਬਾਹਰ ਕਿਉਂ ਕੱਢ ਰਹੇ ਹੋ। ਤੇ ਕਹਿੰਦਾ ਕਿ ਇਹ ਤਾਂ 2-4 ਦਿਨ ਦੇ ਮਹਿਮਾਨ ਨੇ। ਤੇ ਫਿਰ ਪਤਨੀ ਆਪਣੇ ਪਤੀ ਨੂੰ ਕਹਿੰਦੀ ਕਿ ਮੈਂ ਇਹ ਬੁੜੇ ਨਾਲ 1 ਮਿੰਟ ਵੀ ਨਹੀਂ ਇੱਥੇ ਰਹਿ ਸਕਦੀ। ਤੇ ਕਹਿੰਦੀ ਕਿ ਇਹ ਘਰ ਵਿੱਚ ਜਾਂ ਮੈਂ ਰਹੂੰ ਜਾਂ ਇਹ ਬੁੜਾ ਰਹੂਗਾ। ਤੇ ਫਿਰ ਇਹ ਮੁੰਡਾ ਆਪਣੇ ਪਿਤਾ ਦਾ ਬੈਗ ਚੱਕਦਾ ਤੇ ਆਪਣੇ ਪਿਤਾ ਨੂੰ ਬਿਰਧ ਆਸ਼ਰਮ ਛੱਡਣ ਚਲਾ ਜਾਂਦਾ ਹੈ। ਤੇ ਫਿਰ ਜਾਂਦੇ ਜਾਂਦੇ ਆਪਣੇ ਪਿਤਾ ਨੂੰ ਕਹਿੰਦਾ ਕਿ ਤੁਸੀਂ ਆਪਣਾ ਕੰਮ ਖੁਦ ਕਿਉਂ ਨਹੀਂ ਕਰਦੇ। ਤੇ ਕਹਿੰਦਾ ਕਿ ਮੇਰੀ ਪਤਨੀ ਵੀ ਤਾਂ ਕੰਮ ਕਰਕੇ ਥੱਕ ਜਾਂਦੀ ਹੈ। ਤੇ ਕਹਿੰਦਾ ਕਿ ਉਹ ਤਾਂ ਤੁਹਾਨੂੰ ਸਿਰਫ ਪੈਰ ਦੱਬਣ ਲਈ ਕਹਿੰਦੀ ਹੈ ਤੇ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ। ਤੇ ਕਹਿੰਦਾ ਕਿ ਤਾਂ ਕਰਕੇ ਤਾਂ ਤੁਹਾਨੂੰ ਉਹਨੇ ਘਰ ਤੋਂ ਬਾਹਰ ਕੱਢ ਦਿੱਤਾ। ਤੇ ਮੁੰਡੇ ਦੀਆਂ ਗੱਲਾਂ ਸੁਣ ਕੇ ਬਜ਼ੁਰਗ ਆਪਣੇ ਮੁੰਡੇ ਨੂੰ ਗੱਡੀ ਰੋਕਣ ਲਈ ਕਹਿੰਦਾ ਹੈ। ਤੇ ਬਜ਼ੁਰਗ ਆਪਣੇ ਮੁੰਡੇ ਨੂੰ ਕਹਿੰਦਾ ਕਿ ਅੱਜ ਤੋਂ ਬਾਅਦ ਤੂੰ ਮੈਨੂੰ ਬਿਰਧ ਆਸ਼ਰਮ ਵਿੱਚ ਵੀ ਨਾ ਦੇਖਣਾ। ਜੇ ਤੁਸੀਂ ਆਪਣੇ ਪਿਤਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।